ਸਤਿ ਸ਼੍ਰੀ ਅਕਾਲ ਲੋਕਰਣ ਪੰਜਾਬੀ ਤੇ ਸਵਾਗਤ ਮੈਂ ਗੁਰਜਿੰਦਰ ਸਿੰਘ ਭੰਗੂ ਤੇ ਅੱਜ ਮੇਰੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਅਮਨਦੀਪ ਸਿੰਘ PSU ਪੰਜਾਬ ਸਟੂਡੈਂਟ ਯੂਨੀਅਨ ਦੇ ਨਾਲ ਸੰਬੰਧਿਤ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਲਗਾਤਾਰ ਜਿਹੜੇ ਵਿਦਿਆਰਥੀਆਂ ਦੇ ਇਸ਼ੂ ਨੇ ਜਾਂ ਯੂਨੀਵਰਸਿਟੀ ਦੇ ਇਸ਼ੂ ਨੇ ਉਹਨਾਂ ਨੂੰ ਉਠਾਉਂਦੇ ਰਹਿੰਦੇ ਨੇ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਅਹਿਮ ਵਿਸ਼ੇ ਤੇ ਗੱਲਬਾਤ ਕਰਨ ਦੇ ਲਈ ਅਮਨ ਜੀ ਸਵਾਗਤ ਹੈ ਤੁਹਾਡਾ ਜੀ ਦੋਸਤੋ ਪੰਜਾਬੀ ਯੂਨੀਵਰਸਿਟੀ ਪਟਿਆਲਾ अहम स्थान है सिक्ख्या के खेत्र के इस यूनीवर्सिटी का बड़िया मल्ला ने इस यूनीवर्सिटी ने मारिया ने भाषा के आधार के उपर बनाई गई आह यूनीवर्सिटी का एक निवेकलाई स्थान है सिक्ख्या के खेत्र के वड्डा आधार वड्डे लोग काम करते हैं कित ना कि जी मिसमैनेजमेंट है वह भी फिर नालों नाल चली जाती है कई गलतियां कई कुताही हो जाए ने जिड़िया विद्यार्थियों का भविख तय कर दी एहो जी एक खबर टाइम्स ऑफ इंडिया दे विच छपदी आ ते उस तों बाद वड्डे पत्तर उत्ते पंजाबी यूनीवर्सिटी पटियाला विवादां दे विच घिर जांदी है की उह विवाद है किहड़े उह इहो जे कम हो गए कि जिस करके बच्चों का हज़ारां स्टूडेंट का जिहड़ा भविख है वह दाह दे उपर लग गया गलती कीती सी उहदे च की इहो जिहा कुछ वापरिया वह सारी गलबात करन दे लई अमन जी अपने नाल जुड़े हुए ने अमन जी डिस्टेंस एजुकेशन आधार हजारों नौजवान घरे बैठ के पत्र विहार राही सिक्ख्या प्राप्त करता अलग अलग स्ट्रीम अलग अलग कोर्स ये है इस बार विद्यार्थियों पहला पता नहीं कि गल की है दाखले नहीं सी हो रहे हाँ जी विद्यार्थियों गल क्लीयर नहीं सी कि हो रहा की नहीं हो रहा पर हूँ कुछ गल जी क्लीयर हुई है कहते कि अपरूवल जी लैनी होंगी है वह अपरूवल नहीं ली हैगी डिपार्टमेंट की यूनिवर्सिटी की इतने कुताही होगी की गलबात है सारी हो उदे विच इस तरह जी एक यूनिवर्सिटी जिहड़ी पंजाबी यूनिवर्सिटी है पहला तां इहदे बारे इह है कि यह यूनिवर्सिटी दे विच पंजाब दे 10 जिले ने घट्टो घट्ट जित्थों तक कि सिक्ख्या दिंदी है तो इहदे विच जिहड़े विभाग जिहड़े कैंपस दे विच पटियाले दे विच जिहड़ा इहदा मुख कैंपस है उहदे विच एक डिस्टेंस एजुकेशन है जिहड़ा दूरवर्ती सिक्ख्या विभाग है वी जिहदे च प्राइवेट कुड़ियां BA कर सकदियां मुंडे कोरसपोंडेंस दे अधीन कर सकते हैं MA करते हैं होर बड़े डिप्लोमा ते सर्टिफिकेट कोर्स है जी ये सिस्टम है एक के क्योंकि इंडिया की जी एजुकेशन है वह आलमोस्ट की 99% की 100% ही हूँ तो लगभग जी हैगी है वह केंद्र के अधीन तो केंद्र का यूनीवर्सिटीज़ नू चलाउण दे लई UGC यूनीवर्सिटी ग्रांट्स कमीशन बनया होया तो उहदी अकैडमिक जिहड़ी देख रेख है उहदे उहदे अकॉर्डिंग जिहड़ियां यूनीवर्सिटियां उह चलदियां हैगियां उहदे दौरान जिहड़ी डिस्टेंस एजुकेशन डिपार्टमेंट आ तो उहदी एक जिहड़ी अपरूवल हुंदी है तो उह हर साल जां इक सर्टन टेन्योर बनया होया है जिहदी एक ऑनलाइन अज कल पोर्टल है DEB पोर्टल कहिंदे आ उहनूं तो उहदे उपर जाके इन्हां ने इन्हां कोर्सां दी एक फीस भरनी हुंदी है उहदा एक निर्धारित समा जिहड़ा हैगा उह मार्च महीने दे तक 31-23 तक जां उस तों बाद कुछ टाइम हुंदा हैगा इस वारी इन्हां ने इह कीता कि इन्हां ने इहदे विच एक अणगहिली कह लईए जां इहनूं क्योंकि हाले तक स्पष्ट नहीं है कि इहदे पिछे कोई साजिश भी हो सकदी है तां उस दे विचों इन्हां ने उह फीस समें सिर नहीं भरी तो वह नवे समय सिर ना भरन करके जिहड़ी UGC है उन्होंने इन्हों जी डिस्टेंस एजुकेशन के कोर्स है वह चला की जी इन्हों प्रवानगी रद्द कर दी है जिस करके अपरूवल मिलनी की सी उस तो बाद जो कुछ विद्यार्थी नवी रजिस्ट्रेशन करा गए थी तो उन्होंने फीस है जी यूनिवर्सिटी ने रिफंड करी है शुरू की इन्होंने तो हले तक ये जी समस्या हैगी हल नहीं होया कि हले तक भी जिहदे विच इह यूनिवर्सिटी का बहुत वड्डा नुकसान हैगा कि एक गल ध्यान च रखिए कि इत्थे जिहड़ा रेगूलर कैंपस दे विद्यार्थी ने लगभग वह 12,000 तों इह 12-13 इन्हां दे विच ही रहिंदे जिहड़े प्रभावित होणगे जिहड़े एक तां इह तां मेन कोर्सां दे विच ने जिहड़े डिस्टेंस दे विच ने उह भी 11,000 11,500 विद्यार्थी जिहड़ा हैगा हर साल आउंदा साडे कोल जी तां उह हुण उहदे लई दरवाजे बंद ने तो नहीं आ पाऊगा तो ये इस बारी एच खास करके जो डिस्टेंस एजुकेशन होंगे ये पंजाब के वो लोग ज़्यादा पहुँचते हैं जिमें लड़कियां कह लगे अपना कि बहुत सारे लोग जोड़े रेगूलर पढ़ाई लिए बहर नहीं अफोर्ड कर पाते कि मान लो हूँ कोई चाहे फाजिलका तक के विद्यार्थी ने बिल्कुल जो कम करते हैं नहीं उस तरह अफोर्ड समा कढ़ते भी
ਉਹ ਡਿਸਟੈਂਸ ਐਜੂਕੇਸ਼ਨ ਨਾਲ ਪੜ੍ਹਦੇ ਆ। ਖਾਸ ਕਰਕੇ ਬਹੁਤ ਜਿਹੜੇ ਦਰਜਾ ਚਾਰ ਮੁਲਾਜ਼ਮ ਨੇ ਉਹਨਾਂ ਦਾ ਵੀ ਇਹ ਹੁੰਦਾ ਕਿ ਨਾਲ ਇੱਕ ਡਿਗਰੀ ਕਰ ਲਈਏ ਤਾਂ ਕੱਲ੍ਹ ਨੂੰ ਥੋੜ੍ਹਾ ਸਟੇਬਲ ਹੋ ਜਾਵਾਂਗੇ। ਬਿਲਕੁਲ। ਅਤੇ ਇੱਕ ਇਹ ਵੀ ਹੈ ਕਿ ਜਿਹੜੇ ਹਿਸਾਬ ਨਾਲ ਇਸ ਵਾਰੀ ਪੰਜਾਬ 'ਚ ਹੜ੍ਹਾਂ ਦੀ ਮਾਰ ਹੈਗੀ ਹੈ ਤਾਂ ਜਿਹੜੇ ਹੜ੍ਹ ਪੀੜਿਤ ਇਲਾਕੇ ਨੇ ਪੰਜਾਬ ਦਾ 1500 ਪਿੰਡ ਜਿਹੜਾ ਹਲੇ ਤੱਕ ਅੰਕੜਿਆਂ ਦੇ ਹਿਸਾਬ ਨਾਲ ਹੈਗਾ ਜੀ ਇਫੈਕਟ ਹੋਇਆ ਹੈ ਤਾਂ ਜੇ ਉਹਨਾਂ 'ਚ ਦੇਖੀਏ ਤਾਂ ਉਹਦੇ 'ਚ ਉਹ ਕਿੰਨੇ ਪਰਿਵਾਰ ਹੋਣਗੇ ਜਿਨ੍ਹਾਂ ਨੂੰ ਆਪਣਾ ਘਰ ਬਚਾਉਣ ਅਤੇ ਜ਼ਿੰਦਗੀ ਬਚਾਉਣ ਲਈ ਜੱਦੋਜਹਿਦ ਹੋਈ ਹੈ ਅਤੇ ਉਹਦੇ ਲਈ ਪੜ੍ਹਾਈ ਜਾਰੀ ਰੱਖ ਪਾਉਣਾ। ਹੈਰਾਨੀ ਦੀ ਗੱਲ ਹੈ ਕਿ ਪੰਜਾਬ ਸਰਕਾਰ ਨੇ ਇਸ ਪ੍ਰਤੀ ਕੋਈ ਉਪਰਾਲਾ ਕੀਤਾ ਹੋਵੇ ਕਿ ਹੜ੍ਹਾਂ ਦੇ ਇਲਾਕੇ 'ਚ ਵਿਦਿਆਰਥੀਆਂ ਦਾ ਕੀ ਬਚਿਆ, ਕਿਉਂਕਿ ਵਿਦਿਆਰਥੀਆਂ ਦੇ ਨਜ਼ਰੀਏ ਤੋਂ ਹੜ੍ਹਾਂ ਦਾ ਨੁਕਸਾਨ ਹਜੇ ਤੋਲਿਆ ਹੀ ਨਹੀਂ ਗਿਆ ਤਾਂ ਉਹਨਾਂ ਦਾ ਇਹ ਹੁੰਦਾ ਕਿ ਇੱਕ ਸਾਲ ਚਲੋ ਆਪਾਂ ਡਿਸਟੈਂਸ ਦੇ ਵਿੱਚ ਪੜ੍ਹਾਈ ਕਰ ਲਵਾਂਗੇ ਤਾਂ ਇਸ ਸਮੇਂ ਇੱਦਾਂ ਦੀ ਕੁਤਾਹੀ ਕਰਨਾ ਇਹ ਮਤਲਬ ਬੜਾ ਮੰਦਭਾਗਾ ਹੈਗਾ। ਅਮਨ ਇੱਕ ਗੱਲ ਹੋਰ ਦੱਸੋ, ਜਦੋਂ ਜਿਹੜੀ ਫੀਸ ਜਮ੍ਹਾਂ ਕਰਵਾਉਣੀ ਸੀ ਅਪਰੂਵਲ ਲੈਣ ਦੇ ਲਈ ਉਹ ਕਹਿੰਦੇ ਕਿ ਔਨਲਾਈਨ ਪੋਰਟਲ ਦੇ ਉੱਪਰ ਗੱਲਬਾਤ ਬਣੀ ਨਹੀਂ ਹੈਗੀ ਅਤੇ ਕੁਛ ਟੈਕਨੀਕਲੀ ਫੋਲਟ ਆ ਗਏ ਜਿਸ ਕਰਕੇ ਫੀਸ ਜਮ੍ਹਾਂ ਨਹੀਂ ਹੋ ਪਾਈ ਅਤੇ ਅਪਰੂਵਲ ਮਿਲੀ ਨਹੀਂ, ਇਸ ਕਰਕੇ ਆਹ ਨੁਕਸਾਨ ਹੋ ਗਿਆ। ਕੀ ਫਿਰ ਯੂਨੀਵਰਸਿਟੀ ਵੱਲੋਂ ਜਾਂ ਡਿਪਾਰਟਮੈਂਟ ਵੱਲੋਂ ਕੋਈ ਮੇਲ ਵੀ ਪਾਈ ਗਈ ਕਿ ਅਸੀਂ ਫੀਸ ਜਮ੍ਹਾਂ ਨਹੀਂ ਕਰਾ ਪਾ ਰਹੇ ਹੈਗੇ, ਸਾਨੂੰ ਇਹਦਾ ਕੋਈ ਰਾਹ ਦੱਸਿਆ ਜਾਵੇ ਜਾਂ ਕੋਈ ਗੱਲ ਰੱਖੀ ਹੋਵੇ ਮੇਲ ਦੇ ਰਾਹੀਂ ਕਿਸੇ ਚਿੱਠੀ ਦੇ ਰਾਹੀਂ ਕਿਸੇ ਪੱਤਰ ਦੇ ਰਾਹੀਂ ਕਿ ਅਸੀਂ ਫੋਲਟ ਆ ਗਿਆ ਅਸੀਂ ਨਹੀਂ ਕਰਾ ਸਕਦੇ ਹੈਗੇ, ਆ ਕੋਈ ਸਾਨੂੰ ਹੋਰ ਆਪਸ਼ਨ ਦੇਵੋ, ਕੋਈ ਇੱਦਾਂ ਕੁਛ ਹੋਇਆ? ਦੇਖੋ ਇਹ ਤਾਂ ਸਪਸ਼ਟ ਕਰਨ ਦੀ ਅਸੀਂ ਡਿਮਾਂਡ ਕਰ ਰਹੇ ਹਾਂ ਜੀ, ਅਸੀਂ ਵਿਦਿਆਰਥੀ ਜਥੇਬੰਦੀਆਂ ਵੱਲੋਂ ਇਹੀ ਗੱਲ ਵਾਰ ਵਾਰ ਉਠਾਈ ਹੈ। ਕਿੰਨੇ ਦਿਨ ਹੋ ਗਏ ਨੇ ਇਸ ਗੱਲ ਉੱਠੀ ਨੂੰ, ਹਾਲੇ ਤੱਕ ਕਿਸੇ ਪੰਜਾਬ ਸਰਕਾਰ ਦੇ ਮਿਨਿਸਟਰ ਦਾ ਜਾਂ ਕਿਸੇ ਅਥਾਰਟੀ ਦਾ ਕੋਈ ਇਸ ਪ੍ਰਤੀ ਬਿਆਨ ਤੱਕ ਅਖਬਾਰ 'ਚ ਨਹੀਂ ਆਇਆ ਹੋਇਆ ਕਿ ਜੇ ਤੁਸੀਂ ਇੰਨੇ ਹੀ ਦਰਦ ਰੱਖਦੇ ਹੋ ਯੂਨੀਵਰਸਿਟੀਆਂ ਨਾਲ ਤਾਂ ਹੁਣ ਤੱਕ ਤੁਹਾਨੂੰ ਇੱਕ ਨੋਟਿਸ ਲੈ ਲੈਣਾ ਚਾਹੀਦਾ ਸੀ ਇਸ ਚੀਜ਼ ਦਾ। ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਉਹਦੇ ਵਿੱਚ ਉਸ ਤੋਂ ਬਾਅਦ ਕੀ ਕੀਤਾ ਗਿਆ, ਦੇਖੋ ਸੰਸਥਾਵਾਂ ਦੇ ਵਿੱਚ ਸੰਸਥਾਵਾਂ ਚਲਾਉਣ ਦੇ ਵਿੱਚ ਜਿਹੜੇ ਦੌਰ 'ਚੋਂ ਅਸੀਂ ਲੰਘ ਰਹੇ ਹਾਂ ਪੰਜਾਬ ਅਤੇ ਪੰਜਾਬ ਦੀਆਂ ਸੰਸਥਾਵਾਂ, ਇਹਦੇ ਵਿੱਚ ਇੱਕ ਬਹੁਤ ਵੱਡੀ ਇਨਕੰਪੀਟੈਂਸੀ ਆਈ ਹੋਈ ਹੈ, ਜਿਹਨੂੰ ਕਹਿ ਲਈਏ ਕਿ ਇੱਕ ਮਿਸਮੈਨੇਜਮੈਂਟ ਦਾ ਜਿਹੜਾ ਤੰਤਰ ਹੈਗਾ ਜਾਂ ਪੰਜਾਬੀ ਯੂਨੀਵਰਸਿਟੀ ਜਾਂ ਹੋਰ ਅਦਾਰਿਆਂ ਬਾਰੇ ਕਹੀਏ ਕਿ ਕਲੈਪਸ ਕਰ ਚੁੱਕੇ ਨੇ ਸਰਵਿਸਿਜ ਦੇ ਵਿੱਚ। ਕਿਵੇਂ ਕਰ ਗਏ ਨੇ ਕਿ ਮੰਨ ਲਓ ਇੱਕ ਔਨਲਾਈਨ ਫੀਸ ਭਰਨੀ ਹੈ, ਬੰਦਾ ਔਨਲਾਈਨ ਫੀਸ ਭਰਨ ਲੱਗਿਆ ਇੰਨਾ ਤਾਂ ਉਹ ਨਹੀਂ ਅਵੇਸਲਾ ਹੋ ਸਕਦਾ ਕਿ ਜਿਹਨੂੰ ਇਹ ਪਤਾ ਹੋਵੇ ਕਿ ਪੂਰੇ ਦਾ ਪੂਰਾ ਵਿਭਾਗ ਹੀ ਇਸ ਗੱਲ 'ਤੇ ਖੜ੍ਹਾ ਇਸ ਫੀਸ 'ਤੇ, ਫਿਰ ਉਹ ਫੀਸ ਵੀ 3.5 ਲੱਖ ਰੁਪਇਆ ਹੈਗੀ ਹੈ ਨਾ ਮਤਲਬ। ਜੋ ਹੁਣ ਤੱਕ ਅਪਡੇਟ ਮਿਲੀ ਆ ਉਹਦੇ 'ਚ ਇਹ ਹੈ ਕਿ ਇਹ 3,40,000 3.5 ਲੱਖ ਫੀਸ ਫਾਈਨਾਂਸ ਡਿਪਾਰਟਮੈਂਟ ਨੇ ਇਹਨਾਂ ਨੂੰ ਜਿਹੜੀ ਡਿਸਟੈਂਸ ਐਜੂਕੇਸ਼ਨ ਨੂੰ ਭੇਜ ਦਿੱਤੀ ਸੀ, ਇਹਨਾਂ ਨੇ ਅੱਗੇ ਉਹਨੂੰ ਪੋਰਟਲ 'ਤੇ ਭੇਜਣਾ। ਹੈਰਾਨੀ ਦੀ ਗੱਲ ਇੱਕ ਸੁਣਨ ਨੂੰ ਆਈ ਹੈ, ਹਾਲਾਂਕਿ ਉਹ ਯੂਨੀਵਰਸਿਟੀ ਦੀ ਅਥਾਰਟੀ ਨੂੰ ਵੈਰੀਫਾਈ ਕਰਨੀ ਚਾਹੀਦੀ ਹੈ ਕਿ ਇਹਨਾਂ ਕੋਲ ਉਸ ਨੂੰ ਪੈਸੇ ਭੇਜਣ ਦਾ ਪੋਰਟਲ ਦੇ ਉੱਪਰ ਕੋਈ ਸਿਸਟਮ ਨਹੀਂ ਹੈਗਾ, ਇਹ ਵੀ ਗੱਲ ਸੁਣਨ 'ਚ ਆਈ ਹੈ। ਪਰ ਪਿਛਲੀ ਵਾਰ ਕਿਵੇਂ ਤਾਂ ਉਹੀ ਗੱਲ ਹੈ ਤਾਂ ਪਤਾ ਲੱਗਿਆ, ਅਸੀਂ ਆਪਣੇ ਕੋਸ਼ਿਸ਼ਾਂ ਕੀਤੀਆਂ ਪਤਾ ਕਰਨ ਲਈਆਂ ਵੀ ਐਡੀ ਵੱਡੀ ਗਲਤੀ ਕਿੱਦਾਂ ਹੋ ਗਈ ਕਿ ਕੋਈ ਸਾਜਿਸ਼ ਦੇ ਤਹਿਤ ਹੈ। ਤਾਂ ਇਹ ਕਹਿੰਦੇ ਆ ਵੀ ਪਿਛਲੇ ਵਾਰੀ ਕੀ ਹੁੰਦਾ ਸੀ, ਕੋਈ ਬੰਦਾ ਪਹਿਲਾਂ ਆਪਦੇ ਨਿੱਜੀ ਖਾਤੇ 'ਚੋਂ ਭੇਜ ਦਿੰਦਾ ਤਾਂ ਉਹਨੂੰ ਪੈਸੇ ਪਾ ਦਿੱਤੇ ਜਾਂਦੇ ਆ। ਇੱਕ ਐਡਾ ਵੱਡਾ ਅਦਾਰਾ ਕੀ ਇਸ ਤਰ੍ਹਾਂ ਦਾ ਕੋਈ ਸਿਸਟਮ ਨਹੀਂ ਜਨਰੇਟ ਕਰ ਪਾਇਆ? ਯਾਨੀ ਕਿ ਜਿਹੜੀ 3,40,000 ਰੁਪਏ ਫੀਸ ਜਾਣੀ ਹੁੰਦੀ ਹੈ ਉਹ ਜਿੱਦਾਂ ਦੀ ਪ੍ਰੋਸੈਸਿੰਗ ਦੱਸੀ ਗਈ ਹੈ ਇੱਦਾਂ ਦਾ ਕੁਛ ਨਹੀਂ ਹੈਗਾ। ਹਾਂਜੀ, ਹੁਣ ਇਹ ਸਪਸ਼ਟ ਨਹੀਂ ਹੈ ਕਿ ਇਹਨਾਂ ਕੋਲ, ਅਸੀਂ ਤਾਂ ਇਹ ਮੰਗ ਕਰਦੇ ਹਾਂ ਕਿ ਇਹ ਚੀਜ਼ ਸਪਸ਼ਟ ਕਰੇ। ਜਦੋਂ ਸ਼ੱਕ ਇਸੇ ਗੱਲ ਤੋਂ ਹੁੰਦਾ ਜਦੋਂ ਕੋਈ ਤੁਹਾਡੀ ਅਥਾਰਟੀ ਇਹ ਸਾਰੇ ਮੁੱਦੇ 'ਤੇ ਚੁੱਪ ਕਰ ਜਾਵੇ ਜਾਂ ਇਸ ਨੂੰ ਬਹੁਤ ਜ਼ਿਆਦਾ ਇੱਕ ਇਸ ਤਰੀਕੇ ਨਾਲ ਕਿ ਇੱਕ ਹਲਕੀ ਫੁਲਕੀ ਕਾਰਵਾਈ ਕਰਕੇ ਗੱਲ ਨੂੰ ਬੰਦ ਕਰਨ ਵਾਲੇ ਪਾਸੇ ਨੂੰ ਤੁਰ ਪਏ, ਪਰ ਇਸ ਗੱਲ ਦਾ ਜਵਾਬ ਕੌਣ ਦੇਊਗਾ ਕਿ ਉਸ ਵਿਭਾਗ ਦੇ ਦਾਖਲੇ ਜਿਹੜੇ ਗਏ ਨੇ ਉਹਦਾ ਜਿਹੜਾ ਨੁਕਸਾਨ ਕਰੋੜਾਂ ਰੁਪਏ ਦਾ ਹੈਗਾ? ਜੇ ਇਸ ਵਾਰੀ ਉਹ ਜਾਂਦੇ ਆ ਤਾਂ ਅਗਲੇ ਸਾਲ ਦੂਜਾ ਸਾਲ ਫਿਰ ਉਸ ਤੋਂ ਅਗਲੇ ਸਾਲ ਤੀਜਾ ਸਾਲ ਖਾਲੀ ਰਹਿਣਾ। ਹੁਣ ਇਹਨਾਂ ਨੂੰ ਚੈੱਕ ਕੱਟ ਕੇ ਵੀ ਭੇਜਿਆ ਗਿਆ, ਜੇ ਫੀਸ ਹੀ ਭਰਨੀ ਹੈ ਇੱਕ ਪਹਿਲੀ ਗੱਲ ਤਾਂ ਇਹਨਾਂ ਦਾ ਬਣਦਾ ਹੈਗਾ ਕਿ ਜੇ ਨਹੀਂ ਭਰੀ ਜਾ ਰਹੀ ਤਾਂ ਉਹ ਮੌਕੇ ਦੀ ਅਥਾਰਟੀ ਨੂੰ ਦੱਸਣ, ਸਮਾਂ ਰਹਿੰਦੇ ਕਿ ਬਈ ਇਹ ਫੀਸ ਨਹੀਂ ਭਰੀ ਜਾ ਰਹੀ। ਦਿੱਲੀ ਜਾਣਾ ਕਿੱਡੀ ਔਖੀ ਗੱਲ ਆ, ਉੱਥੇ ਜਾ ਕੇ ਕਰ ਸਕਦੇ ਆ, ਹੋਰ ਬਹੁਤ ਕੁਛ ਕੀਤਾ ਜਾ ਸਕਦਾ। ਇਸ ਤਰ੍ਹਾਂ ਨਹੀਂ ਹੋ ਸਕਦਾ ਕਿ ਇਹਦੇ ਵਿੱਚ ਕੋਈ ਇਹ ਅਣਗਹਿਲੀ ਜਾਂ ਇੱਕ ਤਰੀਕਾ ਹੀ ਇਸ ਤਰ੍ਹਾਂ ਦਾ ਹੈਗਾ ਕਿ ਕੋਈ ਭੁੱਲ ਗਿਆ ਹੋਵੇ। ਬਿਲਕੁਲ, ਇਸ ਕਰਕੇ ਇਹਦੇ ਵਿੱਚ ਸਾਨੂੰ ਜਿਹੜੀ ਸਾਜਿਸ਼ ਹੈ ਉਹ ਕਿਤੇ ਨਾ ਕਿਤੇ ਜ਼ਿਆਦਾ ਲੱਗ ਰਹੀ ਹੈ। ਜਿਵੇਂ ਇੱਕ ਗੱਲ ਕਹਿਣੀਏ ਆਪਾਂ
ਕਿ ਜਦੋਂ ਹੁਣ ਦੇਸ਼ ਦੇ ਵਿੱਚ ਜਿਹੜੇ ਪਬਲਿਕ ਅਦਾਰੇ ਨੇ ਸਾਡੇ, ਇਹ ਪਬਲਿਕ ਅਦਾਰੇ ਪਹਿਲਾਂ ਹੀ ਸਰਕਾਰ ਦੇ ਨਜ਼ਰੀਏ ਦੇ ਵਿੱਚ ਇਸ ਤਰ੍ਹਾਂ ਹੈਗੇ ਕਿ ਇਹਨਾਂ ਨੂੰ ਚਲਾਉਣਾ ਜ਼ਰੂਰੀ ਨਹੀਂ ਹੈ ਕਿ ਨਿੱਜੀਕਰਨ ਕਰ ਦਿੱਤਾ ਜਾਵੇ। ਉਹਦੇ ਲਈ ਕੀ ਆ ਕਿ ਐਡੀਆਂ ਵੱਡੀਆਂ ਯੂਨੀਵਰਸਿਟੀ ਨੂੰ ਸਿੱਧਾ ਤੋੜਨਾ ਬਹੁਤ ਔਖਾ। ਇਹ ਕੀ ਕਰਦੇ ਆ ਕਿ ਉਹਨੂੰ ਸਟੈਪ ਬਾਏ ਸਟੈਪ ਬ੍ਰੇਕ ਕਰਨ ਵਾਲੇ ਪਾਸੇ ਜਾਂਦੇ ਆ। ਹੁਣ ਦੇਸ਼ 'ਚ ਨਵੀਂ ਸਿੱਖਿਆ ਨੀਤੀ ਆਈ ਹੈ 2020 ਦੀ, ਨਿਊ ਐਜੂਕੇਸ਼ਨ ਪਾਲਿਸੀ, ਉਹਨੂੰ ਲਾਗੂ ਕਰਨਾ। ਉਹਦੀਆਂ ਜਿਹੜੀਆਂ ਉਹਦੇ ਜਿਹੜੇ ਨਿਯਮ ਨੇ ਉਹ ਕੁਛ ਇਸ ਤਰ੍ਹਾਂ ਦੇ ਨੇ ਕਿ ਇਹ ਜਿਹੜੇ ਪੁਰਾਣੇ ਅਦਾਰੇ ਨੇ ਸਾਡੇ ਇਹ ਇਸ ਤਰ੍ਹਾਂ ਨਹੀਂ ਰਹਿਣਗੇ। ਇਹਨਾਂ 'ਚ ਮਤਲਬ ਕਹਿ ਲਓ ਕਿ ਟੋਟਲ ਤਬਦੀਲੀ ਹੋ ਜਾਣੀ ਹੈ। ਇਵੇਂ ਕੀ ਹੋਇਆ ਕਿ ਹੁਣ ਪਹਿਲਾਂ ਪਟਿਆਲੇ ਦੇ ਵਿੱਚ ਲੋਕਾਂ ਨੂੰ, ਦੇਖੋ ਇੱਕ ਸੋਚਣ ਵਾਲੀ ਗੱਲ ਹੈ, ਜੇ ਸਰਕਾਰਾਂ ਦੀ ਨੀਅਤ ਅਤੇ ਵਿਜ਼ਨ ਕਿਸੇ ਕੋਲ ਹੋਵੇ ਤਾਂ ਸਿੱਖਿਆ ਦੇਣੀ ਹੋਵੇ ਤਾਂ ਸਿੱਖਿਆ ਉੱਥੋਂ ਸ਼ੁਰੂ ਕਰਨੀ ਚਾਹੀਦੀ ਹੈ ਦੇਣੀ, ਜਿਸ ਖਿੱਤੇ ਦੇ ਵਿੱਚ ਸਭ ਤੋਂ ਘੱਟ ਲੋਕਾਂ ਨੂੰ ਕਾਲਜ ਅਤੇ ਯੂਨੀਵਰਸਿਟੀਆਂ ਹੋਣ। ਪਟਿਆਲੇ ਦੇ ਵਿੱਚ ਤਾਂ ਯੂਨੀਵਰਸਿਟੀਆਂ ਅਤੇ ਕਾਲਜਾਂ ਦਾ ਜਾਲ ਵਿਛਿਆ ਹੋਇਆ, ਤਾਂ ਪਟਿਆਲੇ ਦੇ ਵਿੱਚ ਹੀ NIS ਵੀ ਹੈਗਾ, ਪੰਜਾਬੀ ਯੂਨੀਵਰਸਿਟੀ ਮਾਕਾ ਟਰੋਫੀ ਜਿੱਤਦੀ ਹੈ। ਅੱਜ ਸਾਡੇ ਖਿਡਾਰੀ ਜਿਹੜੇ ਯੂਨੀਵਰਸਿਟੀ ਦੇ ਨੇ ਉਹ ਚਾਈਨਾ ਦੇ ਵਿੱਚ ਜਿਹੜੀ ਵਰਲਡ ਯੂਨੀਵਰਸਿਟੀ ਚੈਂਪੀਅਨਸ਼ਿਪ ਹੋ ਰਹੀ ਹੈ ਉੱਥੇ ਮੈਡਲ ਲੈ ਕੇ ਆ ਰਹੇ ਆ, ਉਹ ਚੱਲ ਰਹੀਆਂ ਨੇ, ਤਾਂ ਇਹ ਜਿੱਤਦੀ ਹੈ। ਪਰ ਇਹਦੇ ਪੈਰਲਰ ਇੱਕ ਯੂਨੀਵਰਸਿਟੀ ਖੋਲ੍ਹੀ ਜਾਂਦੀ ਆ ਜਿਹਦਾ ਨਾਂ ਸਪੋਰਟਸ ਯੂਨੀਵਰਸਿਟੀ ਹੈ। ਜਿੰਨੇ ਪੰਜਾਬੀ ਯੂਨੀਵਰਸਿਟੀ ਦੇ ਨਾਲ ਫਿਜ਼ੀਕਲ ਕਾਲਜ ਨੇ ਐਫੀਲੇਟਡ, ਉਹਨਾਂ ਨੂੰ ਤੋੜ ਕੇ ਉਹਦੇ ਨਾਲ ਜੋੜ ਦਿੱਤਾ ਜਾਂਦਾ। ਫਿਰ ਪਟਿਆਲੇ ਦੇ ਵਿੱਚ ਗੁਰੂ ਨਾਨਕ ਸਾਹਿਬ ਦੇ ਨਾਮ 'ਤੇ ਇੱਕ ਓਪਨ ਯੂਨੀਵਰਸਿਟੀ ਖੋਲ੍ਹੀ ਗਈ ਆ ਜਿਹਦੇ ਵਿੱਚ ਇਹਨਾਂ ਦੋਨਾਂ ਯੂਨੀਵਰਸਿਟੀਆਂ ਦੀ ਪਟਿਆਲੇ ਦੇ ਵਿੱਚ ਕੋਈ ਡਿਮਾਂਡ ਨਹੀਂ ਸੀ, ਹੈ ਕੋਈ ਲੋਕਾਂ ਦੇ ਲਈ ਡਿਮਾਂਡ ਨਹੀਂ ਸੀ। ਦੂਸਰਾ, ਪਟਿਆਲੇ 'ਚ ਹੀ ਕਿਉਂ ਖੁੱਲ੍ਹੀਆਂ ਗਈਆਂ? ਤਾਂ ਜੇ ਇੱਕ ਅਦਾਰਾ ਐਡਾ ਵਧੀਆ ਚੱਲ ਰਿਹਾ ਤਾਂ ਕਿਤੇ ਨਾ ਕਿਤੇ ਇਹ ਡਿਸਟੈਂਸ ਐਜੂਕੇਸ਼ਨ ਦੀਆਂ ਜਾਂ ਤਾਂ ਵਿਦਿਆਰਥੀਆਂ ਨੂੰ ਉੱਧਰਲੇ ਪਾਸੇ ਖਤਰਾ ਕਿ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਇੰਨੇ ਅਦਾਰਿਆਂ ਦੀ ਇੱਥੇ ਲੋੜ ਨਹੀਂ ਸੀ ਜਦੋਂ ਐਡਾ ਵੱਡਾ ਅਦਾਰਾ ਇੱਥੇ ਹੈਗਾ। ਜੇਕਰ ਯੂਨੀਵਰਸਿਟੀ ਦੇ ਵਿੱਚ ਇੱਦਾਂ ਦੀ ਮਿਸਮੈਨੇਜਮੈਂਟ ਰਹੂਗੀ, ਹੋਰ ਅਦਾਰੇ ਨਾਲੋਂ ਨਾਲ ਖੋਲ੍ਹੇ ਜਾਣਗੇ, ਇਸੇ ਯੂਨੀਵਰਸਿਟੀ ਦੀ ਹੋਂਦ ਨੂੰ ਖਤਰਾ ਹੋ ਜਾਊਗਾ। ਇਹਦੇ ਹੋਂਦ ਦਾ ਸਵਾਲ ਤਾਂ ਇਸ ਤਰ੍ਹਾਂ ਹੈਗਾ, ਅਦਾਰਿਆਂ ਦੀ ਹੋਂਦ ਕਦੇ ਇਸ ਤਰ੍ਹਾਂ ਖਤਮ ਨਹੀਂ ਹੋਣੀ। ਪਰ ਪ੍ਰੋਬਲਮ ਕੀ ਹੈਗੀ ਹੈ ਕਿ ਅਦਾਰਾ ਚੱਲਦੇ ਅਦਾਰੇ ਨੂੰ ਜਦੋਂ ਅਸੀਂ ਤੋੜਦੇ ਹਾਂ, ਜੇ ਜਾਂ ਤਾਂ ਫਿਰ ਗਵਰਨਮੈਂਟ ਇੱਕ ਕੰਮ ਕਰੇ, ਜਿਹੜੇ ਬਜਟ ਸਾਨੂੰ ਦਿੱਤੇ ਹੋਏ ਆ, ਜੋ ਫਾਈਨੈਂਸ਼ੀਅਲ ਬਜਟ ਅੱਜ ਦੀ ਡੇਟ ਦੇ ਵਿੱਚ ਯੂਨੀਵਰਸਿਟੀਆਂ ਨੂੰ ਦਿੱਤੇ ਹੋਏ ਆ, ਇਹਨਾਂ ਬਜਟ ਦੇ ਨਾਲ ਯੂਨੀਵਰਸਿਟੀਆਂ ਚਲਾਉਣੀਆਂ ਸੰਭਵ ਨਹੀਂ ਹੈਗੀਆਂ। ਕਿਉਂਕਿ ਇੱਕ ਪਾਸੇ ਡਿਸਟੈਂਸ ਐਜੂਕੇਸ਼ਨ ਤੋਂ ਸਾਨੂੰ ਜਿਹੜੀ ਇਨਕਮ ਹੁੰਦੀ ਹੈ ਉਹ ਇਸ ਵਾਰੀ ਇਹਨਾਂ ਐਡਮਿਸ਼ਨਾਂ ਕਰਕੇ ਚਲੀ ਜਾਣੀ ਹੈ। ਪਰ ਗਵਰਨਮੈਂਟ ਇਹਦੇ ਵਿੱਚ ਜਿਹੜੀ ਜ਼ਿੰਮੇਵਾਰ ਹੈਗੀ ਹੈ ਕਿ ਗੌਰਮੈਂਟ ਨੇ ਜਿਹੜੇ ਬਜਟ ਦਿੱਤੇ ਹੈ ਪਬਲਿਕ ਅਦਾਰਿਆਂ ਨੂੰ, ਹੁਣ ਇਹਨਾਂ ਯੂਨੀਵਰਸਿਟੀ 'ਚ ਜੇ ਸਾਰੀਆਂ ਪੋਸਟਾਂ ਭਰ ਲਈਆਂ ਜਾਣ ਤਾਂ ਉਹਨਾਂ ਦਾ ਜਿਹੜਾ ਬਜਟ ਹੈਗਾ 1000 ਕਰੋੜ ਦੇ ਕਰੀਬ ਚੱਲ ਜਾਣਾ। ਅੱਛਾ ਜੀ, ਹਾਲੇ ਤਾਂ ਬਜਟ ਜਿਹੜਾ ਹੈਗਾ 648 650 ਕਰੋੜ ਅਤੇ ਯੂਨੀਵਰਸਿਟੀਆਂ ਦਾ ਹੈਗਾ, ਗੁਰੂ ਨਾਨਕ ਦੇਵ ਦਾ ਵੀ ਆਪਣਾ ਵੀ ਤਾਂ 700 ਕਰੋੜ ਦੇ ਨੀਅਰ ਅਬਾਊਟ ਹੈ, ਪਰ ਇਹ ਬਜਟ 1100-1200 ਕਰੋੜ ਤੱਕ ਜਾਣੇ ਆ। ਤਾਂ ਕੀ ਪੰਜਾਬ ਦੀ ਸਰਕਾਰ ਕੋਲ ਇੰਨਾ ਫਾਈਨਾਂਸ ਇਹਨਾਂ ਯੂਨੀਵਰਸਿਟੀਆਂ ਨੂੰ ਦੇਣ ਦੇ ਲਈ, ਇਹਦੇ ਬਾਰੇ ਕੀ ਪਲੈਨਿੰਗ ਹੈ, ਕੀ ਮਾਡਲ ਹੈਗਾ, ਕੀ ਵਿਜ਼ਨ ਹੈਗਾ, ਉਹ ਆਮ ਆਦਮੀ ਪਾਰਟੀ ਦੇ ਕੋਲ ਕਿਸੇ ਵੀ ਲੀਡਰਸ਼ਿਪ ਦੇ ਵਿੱਚ ਦਿਖਾਈ ਨਹੀਂ ਦਿੰਦਾ। ਇੱਕ ਪਾਸੇ ਉਹ ਪ੍ਰਾਈਵੇਟ ਕੰਪਨੀਆਂ ਨਾਲ MOU ਸਾਈਨ ਕਰਨ ਲੱਗੇ ਹੋਏ ਆ, ਬ੍ਰਿਟਿਸ਼ ਕੌਂਸਲ ਨਾਲ ਹੁਣੇ ਹੀ ਕਾਲਜਾਂ 'ਚ ਅੰਗਰੇਜ਼ੀ ਪੜ੍ਹਾਉਣ ਲਈ ਇੱਕ MOU ਸਾਈਨ ਕੀਤਾ ਗਿਆ, ਹਾਲਾਂਕਿ ਪੰਜਾਬੀ ਦੇ ਜਿਹੜੇ ਅਧਿਆਪਕ ਹੈਗੇ ਆ ਜਾਂ ਮੈਂ ਅੰਗਰੇਜ਼ੀ ਦੇ ਅਧਿਆਪਕਾਂ ਦੀ ਗੱਲ ਕਰ ਲਈਏ, ਜਿਹੜੇ ਪੱਕੇ ਅਧਿਆਪਕ ਨੇ ਕਾਲਜਾਂ 'ਚ ਉਹ ਨਹੀਂ ਹੈਗੇ, ਘੱਟ ਨੇ, 18 ਅਧਿਆਪਕ ਹੀ ਨੇ ਪੂਰੇ ਪੰਜਾਬ 'ਚ ਪੰਜਾਬੀ ਦੇ ਜਿਹੜੇ ਪੱਕੇ ਨੇ। ਤਾਂ ਉਹ ਪੱਕੇ ਕੱਚੇ ਅਧਿਆਪਕਾਂ ਵਾਲਾ ਤਾਂ ਅੱਜ ਕੱਲ੍ਹ ਬਹੁਤ ਆਪਾਂ ਨੂੰ ਪਤਾ ਪੰਜਾਬ 'ਚ ਜੋ ਹਾਲ ਸਰਕਾਰ ਨੇ ਕੀਤਾ। ਹੁਣ ਸਵਾਲ ਇਹ ਹੈ ਕਿ ਜੇ ਇਸ ਤਰ੍ਹਾਂ ਦੀ ਅਣਗਹਿਲੀ, ਇਸ ਤਰ੍ਹਾਂ ਦੀ ਅਪਰੋਚ ਇਹਨਾਂ ਅਦਾਰਿਆਂ 'ਚ ਕਿਉਂ ਪੈਦਾ ਹੋ ਜਾਂਦੀ ਹੈ, ਇੱਥੇ ਯੂਨੀਵਰਸਿਟੀਆਂ 'ਚ ਕਿਉਂ ਇਸ ਤਰ੍ਹਾਂ ਦੇ ਰੁਝਾਨ ਹੈਗੇ ਹੈ ਕਿ ਚੀਜ਼ਾਂ ਨੂੰ ਕਰਪਸ਼ਨ ਕਰ ਜਾਂਦਾ ਕੋਈ ਬੰਦਾ, ਕੋਈ ਬੰਦਾ ਆਪਣਾ ਕੰਮ ਨਹੀਂ ਕਰ ਰਿਹਾ ਹੈਗਾ। ਤੁਸੀਂ ਯਕੀਨ ਮੰਨਿਓ ਕਿ ਜਿਹੜੀ ਇਹ ਇਖਲਾਕੀ ਗਿਰਾਵਟ ਆਈ ਹੋਈ ਹੈ, ਨੈਤਿਕਤਾ ਦੀ ਕਹਿ ਲਈਏ, ਅਧਿਆਪਕ ਦਾ ਰੁਤਬਾ ਸਿਰਫ ਇਕਨੋਮਿਕ ਨਜ਼ਰੀਏ ਤੋਂ ਨਹੀਂ ਚੱਲਦਾ ਹੁਣ, ਬਿਲਕੁਲ ਜੀ, ਤਾਂ ਇਹ ਕਿਸ ਤਰ੍ਹਾਂ ਦਾ ਕਿੱਤਾ ਹੈਗਾ ਜਿਹਦੀ ਗਿਰਾਵਟ ਸਾਨੂੰ ਪੰਜਾਬੀ ਯੂਨੀਵਰਸਿਟੀ 'ਚ ਕੀ ਹਰ ਤਰ੍ਹਾਂ ਦੇ ਵਿੱਦਿਅਕ ਅਦਾਰੇ 'ਚ ਬਾਕੀ ਯੂਨੀਵਰਸਿਟੀਆਂ 'ਚ ਦੇਖਣ ਨੂੰ ਮਿਲਦੀ ਹੈ। ਤੁਸੀਂ ਯਕੀਨ ਮੰਨਿਓ ਕਿ ਇਸ ਯੂਨੀਵਰਸਿਟੀ 'ਚ ਅਜਿਹੇ ਅਧਿਆਪਕ ਵੀ ਹੈਗੇ ਆ
ਜਿਹੜੇ ਪੂਰਾ ਸਾਲ ਵੀ ਡਿਪਾਰਟਮੈਂਟ ਦੇ ਵਿੱਚ ਮੰਨ ਕੇ ਚਲੋ ਕਲਾਸ ਹੈ ਜਿਹੜੀ ਉਹ 2-4 ਹੀ ਲਾਉਂਦੇ ਆ ਅਤੇ ਤਨਖਾਹ ਉਹਨਾਂ ਦੀ 3 ਲੱਖ ਤੋਂ ਪਲੱਸ ਆ ਮਹੀਨੇ ਦੀ। ਜਿਹੜੀ ਇਹਦੇ ਵਿੱਚ ਇੱਕ ਹੋਰ ਚੀਜ਼ ਪੈਦਾ ਹੋਈ ਹੈ ਕਿ ਇੱਕ ਪਾਸੇ ਜਿਹੜੀ ਆਰਥਿਕ ਅਸਮਾਨਤਾ ਵਧੀ ਹੈ, ਇਕਨੋਮਿਕ ਇਨਕੁਐਲਿਟੀ ਹੈ ਜਿਹੜੀ ਤਨਖਾਹਾਂ ਦੇ ਵਿੱਚ, ਕਿ ਇੱਕ ਬੰਦਾ ਉਹੀ ਕੰਮ ਕਰ ਰਿਹਾ ਸੇਮ, ਉਹ ਪੜ੍ਹਾ ਰਿਹਾ ਬੱਚਿਆਂ ਨੂੰ, ਉਹਨੂੰ ਮਿਲਦਾ 750 ਰੁਪਇਆ ਇੱਕ ਲੈਕਚਰ ਦਾ, ਅਤੇ ਉਹਦਾ ਉਹ ਮਹੀਨੇ ਦਾ ਖਿੱਚ ਕੇ ਜੇ ਲੈਕਚਰ ਉਹਨੂੰ ਮਿਲਦੇ ਆ ਤਾਂ 25-30 ਹਜ਼ਾਰ ਰੁਪਇਆ ਉਹਦਾ ਬਣਦਾ, 35 ਤੱਕ ਉਹ ਜਾਂਦਾ ਮੈਕਸੀਮਮ। ਅਤੇ ਇੱਕ ਅਧਿਆਪਕ ਉਹ ਹੈ ਜਿਹਦੀ ਤਨਖਾਹ 3.5 ਲੱਖ ਦੇ 3.25 ਲੱਖ 'ਤੇ ਚਲੀ ਜਾਂਦੀ ਹੈ। ਜਿਹੜੀ ਇਹ ਇਸ ਤਰ੍ਹਾਂ ਦੀ ਇਨਇਕੁਐਲਿਟੀ ਪੈਦਾ ਹੋ ਗਈ ਹੈ, ਇਹ ਇੱਕ ਪਾਸੇ ਇਹ ਜਿਹੜੀ ਤੁਹਾਡੀ ਵਰਕਿੰਗ ਹੈਗੀ ਹੈ ਉਹਨੂੰ ਬਹੁਤ ਜ਼ਿਆਦਾ ਡੈਫੀਸ਼ੀਐਂਟ ਕਰ ਦਿੰਦੀ ਹੈ, ਉਹ ਇਨਕੰਪੀਟੈਂਸੀ ਪੈਦਾ ਕਰਦੀ ਹੈ। ਤਾਂ ਇਹ ਸਾਰੀਆਂ ਚੀਜ਼ਾਂ ਕੁੱਲ ਮਿਲਾ ਕੇ ਉਹਨਾਂ ਦਾ ਜੀਵਨ ਸ਼ੈਲੀ ਬਦਲੀ ਪਈ ਹੈ ਉਹਨਾਂ ਦੀ। ਜੀ ਬਿਲਕੁਲ। ਅਮਨ ਇੱਕ ਗੱਲ ਹੋਰ ਦੱਸੋ, 154 ਕਰੋੜ ਰੱਖਤਾ ਗਿਆ ਸੀ ਸਰਕਾਰ ਵੱਲੋਂ ਤੇ ਪ੍ਰੋਟੈਸਟ ਹੋਇਆ, ਤੁਸੀਂ ਵੀ ਉਸ ਪ੍ਰੋਟੈਸਟ ਤੇ ਸੰਘਰਸ਼ਮਈ ਸੀ ਉਹਦੇ ਚ, ਤਾਂ ਇੱਕ ਪਾਸੇ ਤਾਂ ਗੱਲ ਚੱਲਦੀ ਹੈ ਕਿ ਸਰਕਾਰ ਉਹਦਾ ਬਜਟ ਨਹੀਂ ਰੱਖਦੀ ਹੈਗੀ ਜਿੱਡੇ ਦੀ ਯੂਨੀਵਰਸਿਟੀ ਨੂੰ ਲੋੜ ਹੈ। ਚਲੋ ਸਰਕਾਰ ਵੀ ਹੁਣ ਕਹਿੰਦੀ ਹੈ ਕਿ 30 ਕਰੋੜ ਅਸੀਂ ਮੰਥਲੀ ਉਹਨੂੰ ਦੇਵਾਂਗੇ, ਦੂਜੇ ਪਾਸੇ ਕਹਿੰਦੇ ਕਿ ਜਿਹੜੀਆਂ ਰੂਸਾਂ ਦੇ ਗਰਾਂਟਾਂ ਹੁੰਦੀਆਂ ਨੇ ਉਹਨਾਂ ਨੂੰ ਯੂਨੀਵਰਸਿਟੀ ਵਰਤਦੀ ਨਹੀਂ ਹੈ, ਉਹ ਵਾਪਸ ਚਲੀ ਜਾਂਦੀਆਂ ਨੇ। ਇਹੀ ਬਲੰਡਰ ਨਹੀਂ, ਇਹ ਚਾਹੀਦਾ ਤਾਂ ਇਸ ਤਰ੍ਹਾਂ ਹੈਗਾ ਕਿ ਪੰਜਾਬ ਸਰਕਾਰ ਇੱਥੇ ਵਿਦਿਆਰਥੀ ਵਰਗ ਦੇ ਨਾਲ ਬੈਠ ਕੇ ਕਦੇ ਗੱਲ ਕਰੇ। ਜਦੋਂ ਤੁਸੀਂ ਇਹ ਅਪਰੋਚ ਲੈ ਲਓ ਕਿ ਇਹਨਾਂ ਨੂੰ ਇਹ ਲੱਗਦਾ, ਡਰ ਲੱਗਦਾ ਕਿ ਸਰਕਾਰ ਨੂੰ ਇਹੋ ਜਿਹੀ ਕਿਹੜੀ ਪ੍ਰੋਬਲਮ ਹੈ ਕਿ ਤੁਸੀਂ ਬਦਲਾਅ ਆਇਆ ਤਾਂ ਇਹਨਾਂ ਦਾ ਫਰਜ਼ ਬਣਦਾ ਪੰਜਾਬ ਦੀਆਂ ਸਾਰੀਆਂ ਵਿਦਿਆਰਥੀ ਜਥੇਬੰਦੀਆਂ ਨੂੰ ਬੁਲਾ ਕੇ ਉਹਨਾਂ ਨੂੰ ਪੁੱਛਦੇ ਕਿ ਯਾਰ ਤੁਸੀਂ ਕੀ ਮਹਿਸੂਸ ਕਰਦੇ ਹੋ ਕਿ ਐਜੂਕੇਸ਼ਨ 'ਚ ਕਿਹੜੇ ਕੰਮ ਕਰਨ ਵਾਲੇ। ਸਾਡੀ ਮੂਵਮੈਂਟ ਹੋਈ, 200 ਕਰੋੜ ਰੁਪਇਆ ਵਧਿਆ, ਉਹਦੇ 'ਚ ਵੀ ਇਹਨਾਂ ਦੀ ਲੀਡਰਸ਼ਿਪ ਦਾ ਇਹ ਸੀਗਾ ਕਿ ਅਸੀਂ ਯੂਨੀਵਰਸਿਟੀ ਨੂੰ ਬਚਾਉਣਾ ਚਾਹੁੰਦੇ ਹਾਂ, ਸਾਨੂੰ ਕੁਛ ਸੁਝਾਅ ਦਿੱਤੇ ਜਾਣ। ਪਰ ਗੱਲ ਕਰਨ ਲੱਗਿਆ ਇਹਨਾਂ 'ਚ ਕੋਈ ਇਸ ਤਰ੍ਹਾਂ ਦਾ ਮਚਿਓਰ ਬੰਦਾ ਹੀ ਨਹੀਂ ਹੈ ਕਿ ਜਿਹੜਾ ਬੰਦਾ ਜਿਹੜਾ ਇਨੀਸ਼ੀਏਟ ਲੈ ਕੇ ਇਸ ਪਾਸੇ ਸੋਚੇ। ਹੁਣ ਜਿਹੜਾ ਤੁਸੀਂ ਪਹਿਲੂ ਉਠਾਇਆ ਹੈਗਾ ਕਿ ਇੱਕ ਪਾਸੇ ਲੜਾਈ ਹੈ ਬਜਟ ਵਧਾਉਣ ਦੀ ਅਤੇ ਦੂਜੇ ਪਾਸੇ ਹੈਗਾ ਗਰਾਂਟਾਂ ਵਾਪਸ ਚਲੀਆਂ ਜਾਣਗੀਆਂ, ਉਹਦੇ 'ਚ ਕੀ ਹੈ ਕਿ ਸਾਨੂੰ ਕੁਛ ਗਰਾਂਟਾਂ ਕੇਂਦਰ ਸਰਕਾਰ ਤੋਂ ਮਿਲਦੀਆਂ ਜਿਹਨੂੰ ਰੂਸਾਂ ਦੀ ਗਰਾਂਟ ਕਹਿੰਦੇ ਆ। ਰੂਸਾਂ ਬੇਸਿਕਲੀ ਰਾਸ਼ਟਰੀ ਉੱਚਤਰ ਸਿੱਖਿਆ ਅਭਿਆਨ ਆ ਜਿਹਦੇ ਵਿੱਚ ਬਿਲਡਿੰਗ, ਕਲਾਸਰੂਮ, ਫਰਨੀਚਰ, ਇਕਿਉਪਮੈਂਟ, ਟੈਕਨੋਲੋਜੀ ਦੇ ਜਿਹੜੇ ਹੈਗੇ ਆ ਉਹ ਖਰੀਦਣ ਦੀ ਇੱਕ ਗਰਾਂਟ ਹੁੰਦੀ ਹੈ। ਇਹ ਗੱਲ ਬਿਲਕੁਲ ਠੀਕ ਆ ਕਿ ਜਦੋਂ ਯੂਨੀਵਰਸਿਟੀਆਂ ਦੇ ਵਿੱਚ ਕੋਈ ਵੀ ਫਰੋਡ ਹੁੰਦਾ ਤਾਂ ਇੱਥੇ ਸਾਰਿਆਂ ਪਹਿਲਾਂ ਇਸ ਗੱਲਾਂ ਨੂੰ ਢਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹ ਹਾਲਤ ਹੈ ਕਿ ਜਿਹੜੇ ਬੰਦੇ ਗਿਲਟੀ ਨੇ, ਇੱਕ ਗਿਲਟੀ ਬੰਦਾ ਦੂਜੇ ਗਿਲਟੀ ਬੰਦੇ ਦੀ ਜਾਂਚ ਕਰ ਰਿਹਾ ਤਾਂ ਉਹਦੇ ਵਿੱਚ ਕੋਈ ਓਬਜੈਕਟਿਵਿਟੀ ਨਹੀਂ ਹੈ, ਉਹ ਕੋਈ ਸੱਚਾਈ ਬਾਹਰ ਆਉਣ ਦੀ ਗੱਲ ਨਹੀਂ। ਹੁਣ ਰੂਸਾਂ ਦੀ ਗਰਾਂਟ ਦੀ ਗੱਲ ਕੀਤੀ ਹੈ, ਅਸੀਂ ਇਹ ਵਾਰ ਵਾਰ ਕਹਿ ਚੁੱਕੇ ਹਾਂ ਕਿ ਜਿਹੜੇ ਡਿਪਾਰਟਮੈਂਟਾਂ 'ਚ ਰੂਸਾਂ ਦੀ ਗਰਾਂਟ ਦੇ ਪ੍ਰੋਜੈਕਟ ਆਏ ਆ ਉਹਨਾਂ ਦੀ ਬਾਹਰੀ ਏਜੰਸੀ ਤੋਂ ਜਾਂਚ ਕਰਾ ਲਈ ਜਾਵੇ। ਉਹਨਾਂ ਦੇ ਵਿੱਚ ਪਹਿਲੀ ਗੱਲ ਤਾਂ ਜਿਹੜਾ ਖਰਚਿਆ ਗਿਆ ਪੈਸਾ ਉਹਦੀ ਵੀ ਜਾਂਚ ਕਰਾਉਣ, ਫਰੋਡ ਹੀ ਫਰੋਡ ਨਿਕਲਣੇ ਆ। ਬਿਲਕੁਲ। ਇਹ ਮੈਂ ਪੰਜਾਬ ਸਰਕਾਰ ਨੂੰ ਇਸ ਚੈਨਲ ਦੇ ਮਾਧਿਅਮ ਨਾਲ ਅਸੀਂ ਸੱਦਾ ਦਿੰਦੇ ਹਾਂ ਕਿ ਤੁਸੀਂ ਇੰਡੀਪੈਂਡੈਂਟ ਇਨਕੁਆਇਰੀ ਜਿਹੜੀ ਹੈਗੀ ਆ ਉਹ ਇਹਦੇ ਵਿੱਚ ਕਰਾਓ। ਇਸ ਦੇ ਵਿੱਚ ਐਡੇ ਵੱਡੇ ਫਰੋਡ ਹੋਣਗੇ ਕਿ ਪੰਜਾਬ ਦੇ ਲੋਕਾਂ ਦੀਆਂ ਜਿਹੜੇ ਹੈਗੇ ਆ ਉਹ ਬਹੁਤ ਹੈਰਾਨੀ ਨਾਲ ਅੱਖਾਂ ਖੁੱਲ੍ਹੀਆਂ ਰਹਿ ਜਾਂਦੀਆਂ ਹੈਗੀਆਂ। ਦੂਜੀ ਗੱਲ ਹੈਗੀ ਹੈ ਕਿ ਜਿਹੜਾ ਅਨਸਪੈਂਟ ਮਨੀ ਵਾਪਸ ਜਾਂਦਾ, ਇਹ ਬਹੁਤ ਮੰਦਭਾਗੀ ਗੱਲ ਹੈ ਕਿ ਇੱਕ ਪਾਸੇ ਤਾਂ ਆਪਾਂ ਇਹੋ ਜਿਹੇ ਹਾਲਾਤਾਂ 'ਚ ਆ ਕੇ ਪੈਸਾ ਮਿਲੇ ਨਾ। ਅਸੀਂ ਹੋਸਟਲ ਲੜਕੀਆਂ ਦੀ ਇੱਥੇ ਵੱਡੀ ਸਮੱਸਿਆ, ਹੋਸਟਲ ਦੀ ਗਰਾਂਟ ਸਾਨੂੰ ਮਿਲੀ ਪਿਛਲੀ ਸਰਕਾਰ ਤੋਂ, ਇਹ ਬਾਦਲ ਸਰਕਾਰ ਵੇਲੇ ਦੀ ਗਰਾਂਟ ਮਿਲੀ ਹੋਈ ਜਿਹੜੀ ਕਿ ਐਜੀਟੇਸ਼ਨ ਕਰਕੇ ਲਈ ਗਈ, ਪਰ ਇਹਨਾਂ ਨੇ ਉਹ ਹੋਸਟਲ ਬਣਾਉਣ ਦੇ ਲਈ ਮਾਤਾ ਤ੍ਰਿਪਤਾ ਹੋਸਟਲ ਨਾਮ ਰੱਖਿਆ ਅਤੇ ਅੱਜ ਤੱਕ ਉਹਦੀ ਇੱਟ ਨਹੀਂ ਲੱਗੀ। ਉਹ ਅਨਸਪੈਂਟ ਮਨੀ ਜਿਹੜਾ ਹੈਗਾ ਵਾਪਸ ਚਲਿਆ ਗਿਆ। ਉਸ ਤੋਂ ਬਾਅਦ ਹੁਣ ਰੂਸਾਂ ਦੀ ਗਰਾਂਟ ਦੇ ਜਿਹੜੇ ਪੈਸੇ ਨਹੀਂ ਖਰਚੇ ਗਏ ਉਹਦੇ ਕਾਰਨ ਨੇ, ਉਹਦੇ ਕਾਰਨ ਇਹ ਨੇ ਕਿ ਕੁਛ ਤਾਂ ਇੱਥੇ ਅਧਿਆਪਕਾਂ ਦੀ ਜਿਹੜੀ ਲੋਬਿੰਗ ਹੈ, ਧੜੇਬੰਦੀ ਹੈ, ਉਹਦਾ ਵੀ ਇੱਕ ਕਾਰਨ ਬਣਦਾ ਕਿ ਗਰਾਂਟ ਖਰਚੀ ਜਾਣ ਦੇ ਵਿੱਚ ਦਿੱਕਤਾਂ ਪੈਦਾ ਹੁੰਦੀਆਂ। ਦੂਜਾ ਹੈਗਾ ਕਿ ਕੁਛ ਬੰਦਿਆਂ ਦੀ ਲਾਲਸਾ ਇੰਨੀ ਆ ਕਿ ਮੈਂ ਪਹਿਲਾਂ ਗੱਲ ਕਹੀ ਹੈ ਕਿ ਅਧਿਆਪਕ ਦਾ ਕਿੱਤਾ ਅਤੇ ਕਿਰਦਾਰ ਜਿਹੜਾ ਹੈਗਾ ਉਹ ਬਹੁਤ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਕਿ ਉਹਦੇ 'ਚੋਂ ਪ੍ਰਤੀਬੱਧਤਾ ਦਿਖਾਈ ਨਹੀਂ ਦੇ ਰਹੀ ਕਿਤੇ, ਤਾਂ ਉਹਦੇ 'ਚੋਂ ਅਨਸਪੈਂਟ ਮਨੀ ਹੁਣ ਵਾਪਸ ਅਤੇ ਵਾਪਸ ਭੇਜਿਆ ਗਿਆ ਜਿਹੜਾ ਕੇਂਦਰ ਸਰਕਾਰ ਦਾ ਹੈਗਾ ਅਤੇ ਉਹ ਚਲਿਆ ਗਿਆ ਵਾਪਸ। ਹੁਣ ਇਹਨਾਂ ਦੀ ਸਵਾਲ ਇੱਥੇ ਆ ਕੇ ਮੁੱਕਦਾ ਕਿ ਦੇਸ਼ ਅਤੇ ਦੁਨੀਆ ਦੇ ਵਿੱਚ ਤਮਾਮ ਕਿਸਮ ਦੇ ਐਕਸੀਡੈਂਟ, ਘਟਨਾਵਾਂ, ਦੁਰਘਟਨਾਵਾਂ, ਮਿਸਮੈਨੇਜਮੈਂਟ ਇਹ ਹੁੰਦੀ ਹੈ।
ਇਹਨੂੰ ਘੱਟ ਤੋਂ ਘੱਟ ਕਿੰਨਾ ਕਰ ਸਕਦੇ ਹਾਂ, ਇਹ ਇਸ ਗੱਲ 'ਤੇ ਨਿਰਭਰ ਕਰਦਾ ਕਿ ਜਦੋਂ ਇਹ ਘਟਨਾ ਕੋਈ ਵੀ ਹੁੰਦੀ ਹੈ ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਉੱਥੋਂ ਦੀ ਅਥਾਰਟੀ ਉਹਦੀ ਜ਼ਿੰਮੇਵਾਰੀ ਲੈ ਕੇ ਕਿੰਨਾ ਕੰਮ ਕਰਦੀ ਹੈ ਅਤੇ ਉਹਦੇ ਲਈ ਕੋਈ ਇਸ ਤਰ੍ਹਾਂ ਦੇ ਸਬਕ ਪੈਦਾ ਕਰਦੀ ਹੈ ਕਿ ਅੱਗੇ ਤੋਂ ਕੋਈ ਇਸ ਤਰ੍ਹਾਂ ਨਾ ਸੋਚੇ। ਅਤੇ ਅਮਨ ਇੱਕ ਗੱਲ ਹੋਰ ਦੱਸੋ, ਹੁਣ ਉਹਦੇ 'ਚ ਯੂਨੀਵਰਸਿਟੀ ਦਾ ਅੱਗੇ ਕੀ ਰੋਲ ਹੈ, ਜੇਕਰ ਅਪਰੂਵਲ ਨਹੀਂ ਲਈ, ਫੀਸ ਨਹੀਂ ਭਰ ਹੋਈ, ਕੀ ਹੁਣ ਜਿਹੜੇ ਤੁਸੀਂ 10 ਤੋਂ 12 ਹਜ਼ਾਰ ਬੱਚੇ ਦਾ ਜ਼ਿਕਰ ਕੀਤਾ, ਉਹ ਬੱਚਾ ਵਾਂਝਾ ਰਹਿ ਜਾਊਗਾ ਪੜ੍ਹਾਈ ਤੋਂ, ਜਾਂ ਪੰਜਾਬ ਸਰਕਾਰ ਦਾ ਕੋਈ ਇਨੀਸ਼ੀਏਟਿਵ ਹੈਗਾ, ਕੋਈ ਸੋਰੀ ਆਪਣਾ ਪੰਜਾਬੀ ਯੂਨੀਵਰਸਿਟੀ ਡਿਪਾਰਟਮੈਂਟ ਦਾ ਕੋਈ ਅੱਗੇ ਕੋਈ ਉਪਰਾਲਾ ਹੈਗਾ, ਇਸ ਮਸਲੇ ਨੂੰ ਹੱਲ ਕਰਨ ਦੀ ਕੋਈ ਕੋਸ਼ਿਸ਼ ਕੀਤੀ ਜਾ ਰਹੀ ਹੈ ਜਾਂ ਨਹੀਂ, ਹੱਥ ਦੇ ਹੱਥ ਧਰ ਕੇ ਬੈਠੀ ਯੂਨੀਵਰਸਿਟੀ? ਦੇਖੋ, ਯੂਨੀਵਰਸਿਟੀ ਦਾ ਜੋ ਹੁਣ ਤੱਕ ਓਪਨ ਜਿਹੜੀ ਇਹਨਾਂ ਦੀ ਪੋਜੀਸ਼ਨ ਆ, ਉਹ ਇਹ ਆ ਕਿ ਇਹਨਾਂ ਨੇ ਦੋ ਅਧਿਕਾਰੀਆਂ 'ਤੇ ਕਾਰਵਾਈ ਕਰ ਦਿੱਤੀ ਆ, ਇੱਕ ਸੁਪਰਡੈਂਟ ਨੇ ਅਤੇ ਇੱਕ ਮੁਖੀ ਨੂੰ, ਮੁਖੀ ਦੇ ਅਹੁਦੇ ਤੋਂ ਲਾਇਆ ਗਿਆ ਅਤੇ ਇੱਕ ਜਿਹੜਾ ਸੁਪਰਡੈਂਟ ਆ ਉਹਨੂੰ ਜੋਬ ਤੋਂ ਬਰਖਾਸਤ ਕੀਤਾ ਗਿਆ। ਓਕੇ ਜੀ, ਪਰ ਇਹ ਕਾਰਵਾਈ ਕਰਨਾ ਬਾਅਦ ਦੀ ਗੱਲ ਆ, ਪਹਿਲਾਂ ਹੈਗਾ ਕਿ ਸਮਾਂ ਬਹੁਤ ਲੰਘਿਆ ਜਾ ਰਿਹਾ ਕਿ ਦਾਖਲੇ ਹੋ ਜਾਣ। ਹੁਣ ਉਹਦਾ ਭਵਿੱਖ ਕੀ ਹੈ, ਉਹ ਤਾਂ ਇਹ ਹੈ ਕਿ ਵਾਈਸ ਚਾਂਸਲਰ ਨੇ ਇਹ ਦਾਅਵਾ ਕੀਤਾ ਕਿ ਬਹੁਤ ਜਲਦੀ ਅਸੀਂ ਜਿਹੜਾ ਇਹਦੇ 'ਚ ਕਾਮਯਾਬ ਹੋ ਜਾਵਾਂਗੇ, ਪਰ ਇਹ ਇੰਨਾ ਸੰਭਵ ਨਹੀਂ ਹੈ, ਐਡਾ ਸੌਖਾ ਨਹੀਂ ਹੈ। ਇਹਦੇ 'ਚ ਪੰਜਾਬ ਦੇ ਜਿਹੜੇ ਰਾਜ ਸਭਾ ਦੇ ਮੈਂਬਰ ਲਾਏ ਗਏ ਆ, ਘੱਟੋ ਘੱਟ ਉਹਨਾਂ ਨੂੰ ਇਹਦੇ 'ਚ ਇੰਟਰਵੀਨ ਕਰਨਾ ਚਾਹੀਦਾ ਸੀ, ਜਾਂ ਹੁਣ ਵੀ ਕਰਨ ਅਤੇ ਕੇਂਦਰ ਸਰਕਾਰ ਨਾਲ ਰਾਬਤਾ ਕਰਕੇ ਇਨੀਸ਼ੀਏਟ ਲੈਣ ਇਸ ਚੀਜ਼ ਦਾ, ਤਾਂ ਉਹਦੇ ਨਾਲ ਇਹ ਮਸਲਾ ਹੱਲ ਹੋਣਾ। ਨਹੀਂ, ਇਹ ਮਸਲਾ ਜਿਹੜਾ ਹੈਗਾ, ਵਿਦਿਆਰਥੀ ਜਿਹੜੇ ਹੈਗੇ ਆ ਉਹਨਾਂ ਨੇ ਤਾਂ ਅਲਟੀਮੇਟਲੀ ਫਿਰ ਇੱਕ ਰਸਤਾ ਲੈ ਲੈਣਾ ਕਿ ਉਹ ਕੋਈ ਕਿਸੇ ਕਾਲਜ 'ਚ ਦਾਖਲਾ ਲੈ ਲਊਗਾ ਜਾਂ ਕਿਸੇ ਕੋਈ ਹੋਰ ਯੂਨੀਵਰਸਿਟੀ 'ਚ ਲੈ ਜਾਊ, ਅਤੇ ਸੰਸਥਾ ਦਾ ਨੁਕਸਾਨ ਬਹੁਤ ਵੱਡਾ ਹੋਣਾ। ਤੇ ਅੱਗੇ ਯਾਨੀ ਕਿ ਫਿਲਹਾਲ ਕੋਈ ਵਿਦਿਆਰਥੀ ਜਿਹੜੇ ਹਲੇ ਤੱਕ ਸਪਸ਼ਟ ਨਹੀਂ ਹੈ, ਸਪਸ਼ਟ ਕੁਛ ਨਹੀਂ ਹੈਗਾ ਵੀ ਇਹਦੇ 'ਚ ਕੀ ਹੋਊਗਾ। ਬਿਲਕੁਲ ਜੀ, ਤੇ ਯੂਨੀਵਰਸਿਟੀ ਆਪਣੇ ਪੱਧਰ ਤੋਂ ਉਪਰਾਲੇ ਕਰ ਰਹੇ ਹੋਣੇ ਆ। ਹਾਂਜੀ ਹਾਂਜੀ ਜੀ, ਬਿਲਕੁਲ। ਸੋ ਅਮਨ ਜੀ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਤੇ ਚਾਨਣਾ ਪਾਉਣ ਦੇ ਲਈ, ਧੰਨਵਾਦ ਤੁਹਾਡਾ। ਸੋ ਦੋਸਤੋ, ਮੇਰੇ ਨਾਲ ਅਮਨਦੀਪ ਸਿੰਘ ਜੋ ਵਿਦਿਆਰਥੀ ਆਗੂ ਨੇ, ਪੰਜਾਬ ਸਟੂਡੈਂਟ ਯੂਨੀਅਨ ਦੇ ਵਿੱਚ ਮੋਰਲੀ ਕਤਾਰ ਦੇ ਵਿੱਚ ਵਿਚਰਦੇ ਨੇ, ਵਿਦਿਆਰਥੀ ਮੰਗਾਂ, ਯੂਨੀਵਰਸਿਟੀ ਮੰਗਾਂ ਲਗਾਤਾਰ ਉਠਾਉਂਦੇ ਰਹਿੰਦੇ ਨੇ, ਆਪਣੇ ਨਾਲ ਅੱਜ ਜੁੜੇ ਸੀ ਕਿ ਜਿਹੜਾ ਇੱਕ ਡਿਸਟੈਂਸ ਐਜੂਕੇਸ਼ਨ ਡਿਪਾਰਟਮੈਂਟ ਹੈ ਜਿਹਦੇ 'ਚ ਵਿਦਿਆਰਥੀ ਘਰ ਬੈਠੇ ਸਿੱਖਿਆ ਪ੍ਰਾਪਤ ਕਰਦੇ ਨੇ, ਉਹਦੇ 'ਚ ਹੁਣ ਇੱਕ ਰੁਕਾਵਟ ਆ ਗਈ। ਅਪਰੂਵਲ ਲੈਣੀ ਸੀ ਇੱਕ, ਅਤੇ ਉਹ ਅਪਰੂਵਲ ਕਹਿੰਦੇ ਲਈ ਨਹੀਂ ਗਈ, ਜਿਵੇਂ ਅਮਨ ਜੀ ਹੋਰਾਂ ਨੇ ਦੱਸਿਆ ਕਿ 3,44,000 ਫੀਸ ਪੇ ਕਰਨੀ ਹੁੰਦੀ ਹੈ, ਕਹਿੰਦੇ ਕਿ ਟੈਕਨੀਕਲੀ ਫੋਲਟ ਕਰਕੇ ਫੀਸ ਹੋ ਜਾ ਨਹੀਂ ਪਾਈ, ਇਸ ਕਰਕੇ ਅਪਰੂਵਲ ਮਿਲੀ ਨਹੀਂ ਅਤੇ ਹੁਣ ਅੱਗੇ ਦਾਖਲੇ ਬੰਦ ਹੋ ਗਏ, ਵਿਦਿਆਰਥੀ ਖੱਜਲ ਖੁਆਰ ਹੋਣ ਦੇ ਰਾਹ 'ਤੇ ਪਏ ਹੋਏ ਨੇ। ਸੋ ਮੋਟਾ ਮੋਟਾ ਮਾਮਲਾ ਤੁਹਾਨੂੰ ਜਿਹੜਾ ਹੈ ਅਸੀਂ ਸਾਰਾ ਉਹ ਸਮਝਾਤਾ, ਅਤੇ ਇਸ ਮਾਮਲੇ ਦੇ ਵਿੱਚ ਅੱਗੇ ਆਪਾਂ ਹੋਰ ਕੁਛ ਗੈਸਟਾਂ ਨੂੰ ਲੈ ਕੇ ਆਵਾਂਗੇ ਕਿ ਆਖਿਰ ਇਹਦਾ ਹੱਲ ਕੀ ਹੈ, ਅੱਗੇ ਹੁਣ ਕੀ ਹੱਲ ਹੋ ਸਕਦਾ, ਵਿਦਿਆਰਥੀ ਦਾਖਲਾ ਲੈ ਸਕਦੇ ਨੇ ਨਹੀਂ ਲੈ ਸਕਦੇ, ਜੇਕਰ ਇੱਦਾਂ ਹੋਇਆ ਤਾਂ ਕਿਉਂ ਹੋਇਆ, ਜਿਵੇਂ ਅਮਨ ਹੋਰਾਂ ਨੇ ਦੱਸਿਆ ਕਿ ਗਲਤੀ ਤਾਂ ਹੋ ਨਹੀਂ ਸਕਦੀ, ਅਸੀਂ ਅਪਰੂਵਲ ਲੈਣੀ ਹੈ, ਅਸੀਂ ਫੀਸ ਪੇ ਕਰਨੀ ਹੈ, ਇਹ ਗਲਤੀ ਤਾਂ ਲੱਗ ਨਹੀਂ ਸਕਦੀ, ਭੁਲੇਖਾ ਤਾਂ ਪੈ ਨਹੀਂ ਸਕਦਾ, ਕੁਛ ਇਹਦੇ ਪਿੱਛੇ ਕੁਛ ਵੱਡਾ ਤਾਂ ਨਹੀਂ ਹੈਗਾ, ਉਹੋ ਜਿਹਾ ਵੱਡਾ ਆਪਾਂ ਉਹ ਜਾਣਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਆਪਣੀ ਫੀਡਬੈਕ ਸਾਨੂੰ ਕਮੈਂਟ ਬਾਕਸ ਵਿੱਚ ਰੱਖ ਸਕਦੇ ਹੋ। ਤੁਸੀਂ ਦੇਖਦੇ ਰਹੋ ਤੁਹਾਡਾ ਆਪਣਾ ਚੈਨਲ ਲੋਕ ਰਣ ਪੰਜਾਬੀ। ਧੰਨਵਾਦ।